ਅਤੇ ਗਾਈ ਹੁਣ ਆਪਾਂ ਸਿੱਧਾ ਚੱਲੇ ਹਾਂ ਰਿਪੇਅਰ ਸ਼ੋਪ 'ਤੇ, ਅਤੇ ਤੁਹਾਨੂੰ ਆਹ ਦਿਖਾ ਦਿੰਦੇ, ਚੈੱਕ ਕਰੋ ਇੱਧਰਲਾ ਮੀਰਰ, ਹੈ ਨਾ ਆਪਣਾ ਇੱਧਰਲਾ ਮੀਰਰ ਟੁੱਟ ਗਿਆ ਗਾ, ਅਤੇ ਹੁਣ ਇਹੀ ਪਵਾਉਣ ਚੱਲੇ ਆਪਾਂ। ਹੈਲੋ ਗਾਈ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਆਈ ਹੋਪ ਗਾਈ ਸਾਰੇ ਤੁਸੀਂ ਵਧੀਆ ਹੋਵੋਗੇ, ਅਤੇ ਪਿਛਲੇ ਵਾਲਾ ਵਲੋਗ ਵੀ ਤੁਸੀਂ ਦੇਖ ਲਿੱਤਾ ਹੋਊਗਾ। ਆਪਾਂ ਪਿਛਲੇ ਵਲੋਗ 'ਚ ਆਪਣੇ ਬਾਈਕ ਦੇ ਰਿਮ ਕਾਲੇ ਕੀਤੇ ਸੀਗੇ, ਅਤੇ ਉਸ ਤੋਂ ਬਾਅਦ ਉਹਦੀ ਲੁੱਕ ਬਹੁਤ ਜ਼ਿਆਦਾ ਘੈਂਟ ਹੋ ਗਈ ਸੀ। ਬਾਕੀ ਹੁਣ ਤੁਹਾਨੂੰ ਨਾ ਥੱਲੇ ਜਾ ਕੇ ਦਿਖਾਉਂਦੇ ਹਾਂ, ਆਪਣਾ ਇੱਕ ਨਾ ਨੁਕਸਾਨ ਹੋ ਗਿਆ ਛੋਟਾ ਜਿਹਾ, ਅਤੇ ਬਾਕੀ ਤੁਹਾਨੂੰ ਸਿੱਧਾ ਥੱਲੇ ਜਾ ਕੇ ਦਿਖਾਉਂਦੇ ਹਾਂ ਕੀ ਸਿਸਟਮ ਬਣਿਆ ਗਾ, ਅਤੇ ਚੱਲਦੇ ਹਾਂ ਫਿਰ ਥੱਲੇ। ਅਤੇ ਹੁਣ ਗਾਈਸ ਆਪਾਂ ਪਹੁੰਚ ਚੁੱਕੇ ਹਾਂ ਥੱਲੇ, ਅਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ, ਆਹ ਚੈੱਕ ਕਰੋ ਆਪਣਾ ਨਾ ਇਹਦਾ ਲੈਫਟ ਸਾਈਡ ਵਾਲਾ ਸ਼ੀਸ਼ਾ ਟੁੱਟ ਗਿਆ। ਅਤੇ ਗਾਈਸ ਹੁਣ ਆਪਾਂ ਸਿੱਧਾ ਚੱਲੇ ਹਾਂ ਰਿਪੇਅਰ ਸ਼ੋਪ 'ਤੇ, ਅਤੇ ਤੁਹਾਨੂੰ ਆਹ ਦਿਖਾ ਦਿੰਦੇ, ਚੈੱਕ ਕਰੋ ਇੱਧਰਲਾ ਮੀਰਰ, ਹੈ ਨਾ ਆਪਣਾ ਇੱਧਰਲਾ ਮੀਰਰ ਟੁੱਟ ਗਿਆ ਗਾ, ਅਤੇ ਹੁਣ ਇਹੀ ਪਵਾਉਣ ਚੱਲੇ ਆਪਾਂ। ਅਤੇ ਬਾਹਰ ਉੱਥੇ ਖੜਕਾ ਜਿਹਾ ਹੋ ਗਿਆ ਸੀ, ਤੁਹਾਨੂੰ ਫਿਰ ਵਧੀਆ ਕੁਆਲਿਟੀ ਜੀ ਨਹੀਂ ਆਉਣੀ ਸੀ ਵੋਇਸ ਦੀ, ਤਾਂ ਆਪਾਂ ਸਿੱਧਾ ਸੋਚਿਆ ਕਿ ਦੁਕਾਨ ਵੱਲੋਂ ਚੱਲਦੇ ਹੋਏ ਸ਼ੂਟ ਕਰ ਲੈਂਦੇ ਹਾਂ। ਅਤੇ ਹੁਣ ਆਪਾਂ ਪਹੁੰਚਦੇ ਹਾਂ ਫਿਰ, ਅਤੇ ਆਪਾਂ ਹੁਣ ਗਾਈਸ ਪਹੁੰਚਦੇ ਹਾਂ ਫਿਰ ਦੁਕਾਨ 'ਤੇ, ਅਤੇ ਉੱਥੇ ਜਾ ਕੇ ਇਹਦੀ ਰਿਪੇਅਰਮੈਂਟ ਕਰਾਉਂਦੇ ਹਾਂ, ਅਤੇ ਤੁਹਾਨੂੰ ਉੱਥੇ ਜਾ ਕੇ ਰੀਜ਼ਨ ਵੀ ਦੱਸਾਂਗੇ ਕਿਉਂ ਟੁੱਟਿਆ ਗਾ। ਅਤੇ ਹੁਣ ਗਾਈਸ ਆਪਾਂ ਪਹੁੰਚ ਚੁੱਕੇ ਹਾਂ ਸ਼ੋਪ 'ਤੇ, ਅਤੇ ਅੰਦਰ ਅੰਕਲ ਕੋਲ ਚੱਲਦੇ ਹਾਂ, ਉਹਨਾਂ ਨੂੰ ਫਿਰ ਦੱਸਦੇ ਹਾਂ ਕੀ ਆਪਣਾ ਪੰਗਾ ਪੈ ਗਿਆ ਆਪਣਾ। ਅਤੇ ਆਹ ਬੈਠਾ ਵੀਰਾ, ਕਿੱਦਾਂ ਵੀਰੇ? ਵਧੀਆ ਵਧੀਆ। ਅਤੇ ਆਪਣਾ ਉਹ ਸ਼ੀਸ਼ੇ ਦਾ ਆਪਾਂ ਪੁੱਛ ਗਏ ਸੀ ਉਸ ਦਿਨ, ਅਤੇ ਸਿੰਗਲ ਵਗੈਰਾ ਤਾਂ ਨਹੀਂ ਕਿਤੋਂ ਹੁੰਦਾ ਰਿਕਾਰਡ? ਫਿਰ ਵੀਰੇ ਦਿਖਾ ਦਿਓ ਸੈੱਟ ਜਾਂ ਫਿਰ। ਤੇ ਉਹਦੇ ਨਾਲ ਥੋੜਾ ਜਿਹਾ ਕਮਜ਼ੋਰ ਜਿਹਾ ਨਹੀਂ ਲੱਗਦਾ? ਨਹੀਂ ਨਹੀਂ ਸੇਮ ਹੈ, ਵਧੀਆ ਹੈ ਜਿਹਦਾ ਤੈਨੂੰ ਖੋਜਿਆ ਜਾ ਤੇ ਕਮਜ਼ੋਰ ਨਾ ਨਾ ਵਧੀਆ ਯਾਰ, ਸੈਟ ਹੀ ਆ ਯਾਰ, ਵਧੀਆ ਕੁਆਲਿਟੀ ਇਹਨਾਂ ਦੀ। ਤੇ ਦੀ ਯਾਰ ਰਬੜ ਨਾ ਓਰੀਜਨਲ ਨਾ ਪਾਈਓ, ਦੂਜੀ ਪਾਈਓ। ਉਹ ਪਾ ਲੈਣਾ ਤੇਰੀ ਪਹਿਲਾਂ ਵਾਲੀ? ਨਹੀਂ ਨਹੀਂ ਪਹਿਲਾਂ ਵਾਲੀ, ਉਹ ਤਾਂ ਖਰਾਬ ਹੋ ਗਈ ਹੁੰਦੀ ਆ। ਰਬੜ ਦੂਜੀ ਕਿਹੜੀ ਪਾਉਣੀ? ਜਿਹੜੀ ਤੁਹਾਡੇ ਕੋਲ ਸਟਾਕ ਪਈ ਹੁੰਦੀ ਆ ਬਾਹਰ। ਦੇ ਲੈਂਦੇ ਕਿਹੜੀ ਨਿਕਲ ਜਾਊ ਸਾਨੂੰ ਪਾਉਣਾ? ਉਹ ਤਾਂ ਖਰਾਬ ਹੀ ਨਿਕਲ ਕਰ ਲੈਂਗਾ ਫਿੱਟ। ਇਹ ਤਾਂ ਕਰ ਹੀ ਦੋ ਫਿੱਟ, ਕਰ ਦਿਓ। ਤੇ ਹੁਣ ਗਾਈਸ ਬਾਈ ਆਪਣਾ ਸ਼ੀਸ਼ਾ ਖੋਲੀ ਜਾਂਦਾ, ਅਤੇ ਵੀਰਾ ਕਹਿੰਦਾ ਸੀ ਨਾ ਇੱਕ ਸਾਈਡ ਦਾ ਸ਼ੀਸ਼ਾ ਚੇਂਜ ਕਰ ਦਿੰਦੇ ਹਾਂ, ਅਤੇ ਆਪਾਂ ਕਿਹਾ ਦੋਨੋਂ ਹੀ ਚੇਂਜ ਕਰ ਦਿਓ, ਕਿਉਂਕਿ ਦੋਨੋਂ ਫਿਰ ਅੱਡ ਜਿਹੇ ਲੱਗਣਗੇ। ਆਹ ਅੱਡ ਜਿਹੀ ਚੀਜ਼ ਆ, ਉਹ ਥੋੜ੍ਹਾ ਚੇਂਜ ਆ। ਉਹ ਨਵਾਂ ਹੀ ਪਿਆ ਬਾਈ, ਇਹ ਥੋੜ੍ਹਾ ਆਰਾਮ ਨਾਲ ਖੋਲ ਲਓ। ਹਾਂ ਇਹ ਨਵਾਂ ਪਿਆ ਵਾ।
ਤਾਂ ਆਪਣੇ ਦੋਨੋਂ ਸ਼ੀਸ਼ੇ ਲੱਗ ਚੁੱਕੇ ਆ ਅਤੇ ਇਹਦੇ 'ਚ ਨਾ ਇੱਕ ਨਵੀਂ ਚੀਜ਼ ਆ ਗਈ ਮੇਰੇ ਖਿਆਲ, ਇਹ ਨਾ ਹੁਣ ਵਰਟੀਕਲ ਵਗੈਰਾ ਵੀ ਥੋੜ੍ਹਾ ਬਹੁਤ ਐਡਜਸਟ ਕਰ ਸਕਦੇ ਹਾਂ, ਪਹਿਲੇ ਵਾਲੇ ਚਾਹ ਨਹੀਂ ਸੀਗਾ ਸ਼ਾਇਦ, ਹੈ ਨਾ। ਅਤੇ ਹੁਣ ਆਪਣੇ ਨਵੇਂ ਸ਼ੀਸ਼ੇ ਲੱਗ ਗਏ ਆ, ਪੁਰਾਣੇ ਆਪਾਂ ਬੋਕਸ 'ਚ ਪਾ ਲਿਆ। ਅਤੇ ਹੁਣ ਗਏ ਆਪਾਂ ਪੇਮੈਂਟ ਕਰਦੇ ਫਿਰ ਚੱਲਦੇ ਹਾਂ ਇੱਥੋਂ। ਅਤੇ ਬਾਕੀ ਮੈਂ ਇਹਨਾਂ ਨੂੰ ਸੀਟ ਕਵਰ ਦਾ ਕਹਿੰਦਾ ਸੀਗਾ, ਸੀਟ ਕਵਰ ਦੇ ਸੈੱਟ ਹੋ ਜਾਏ ਇੱਥੋਂ, ਅਤੇ ਇਹ ਮੈਨੂੰ ਕਹਿੰਦੇ ਹੁਣ ਨਵਾਂ ਹੀ ਲਵਾ ਲਈ ਫਿਰ, ਅਤੇ ਦੇਖਦੇ ਹਾਂ ਫਿਰ ਗਾਈ ਥੋੜ੍ਹੇ ਇਹਨਾਂ ਨੂੰ ਨਵਾਂ ਹੀ ਲਵਾ ਲੈਂਦੇ ਹਾਂ। ਅਤੇ ਬਾਕੀ ਹੁਣ ਪੁੱਛਦੇ ਅੰਕਲ ਤੋਂ। ਹੁਣ ਗਾਈ ਆਪਾਂ ਨਿਕਲ ਚੁੱਕੇ ਹਾਂ ਸ਼ੋਪ ਤੋਂ, ਅਤੇ ਹੁਣ ਆਪਣੇ ਦੋਨੋਂ ਮੀਰਰ ਹੋ ਚੁੱਕੇ ਆ ਸੈੱਟ। ਅਤੇ ਤੁਹਾਨੂੰ ਗਾਈ ਸੱਚੇ ਹੁਣ ਇੱਕ ਨਵੀਂ ਚੀਜ਼ ਦਿਖਾਉਣਾ, ਦੇਖੋ ਆਪਣਾ ਇਹਨੂੰ ਇਹਦਾ ਵਰਟੀਕਲ ਵਗੈਰਾ ਉੱਤੇ ਥੱਲੇ ਆਪਦਾ ਲੋ ਸੈੱਟ ਕਰ ਸਕਦੇ ਹਾਂ, ਇਹ ਵਧੀਆ ਚੀਜ਼ ਆਈ ਆ। ਅਤੇ ਹੁਣ ਗਾਈਸ ਆਪਾਂ ਪਹੁੰਚ ਪੇਸ਼ੀ ਕਰੇ, ਅਤੇ ਆ ਰਹੇ ਗਾਈਸ ਆਪਣੇ ਸ਼ੀਸ਼ੇ ਲੱਗ ਚੁੱਕੇ ਆ, ਅਤੇ ਇਹੋ ਜਿਹੀ ਕੁਛ ਲੁਕਾਈ ਜਾਂਦੀ ਆ। ਬਾਕੀ ਗਾਈਸ ਆ ਪੁਰਾਣੇ ਸ਼ੀਸ਼ਿਆਂ ਦਾ ਆਪਣਾ ਉਹ ਡੁੰਡਾ ਡੰਡਾ ਹੀ ਕਰੀ ਜਾਂਦਾ, ਪਤਾ ਨਹੀਂ ਕੀ ਲੱਭੀ ਜਾਂਦਾ ਇਹਨਾਂ 'ਚੋਂ। ਅਤੇ ਆ ਰਹੇ ਗਾਈਸ ਆਪਣੇ ਭਰਾ ਵਾਲੇ ਸ਼ੀਸ਼ੇ ਨਵੇਂ, ਅਤੇ ਇਹ 'ਚ ਕੁਛ ਇੱਦਾਂ ਦਾ ਐਡਜਸਟ ਵੀ ਮਿਲਦੀ, ਇੱਦਾਂ ਉੱਤੇ ਥੱਲੇ ਕਰ ਸਕਦੇ ਆਪਾਂ, ਮਤਲਬ ਲੈਫਟ ਰਾਈਟ। ਪਹਿਲਾਂ ਇਹਨੂੰ ਹੀ ਆਪਾਂ ਇਕੱਲੀ ਉੱਤੇ ਥੱਲੇ ਕਰ ਸਕਦੇ ਸੀ, ਹੁਣ ਆ ਸ਼ੀਸ਼ੇ ਵੀ ਐਡਜਸਟ ਹੋ ਜਾਂਦੇ ਆ। ਅਤੇ ਬਾਕੀ ਗਾਈਸ ਆਪਣੇ ਕੋਲ ਨਾ ਇੱਕ ਜਾਵਾ ਵਾਲਾ ਸ਼ੀਸ਼ਾ ਪਿਆ ਆਹ ਵਾਲਾ, ਹੈ ਨਾ। ਅਤੇ ਮੈਂ ਪਤਾ ਕੀ ਸੋਚਿਆ ਸੀ, ਇਹਦੀ ਆ ਐੱਲ ਕੀ ਖੋਲ੍ਹ ਕੇ ਇਹਨੂੰ ਇਹਦੇ 'ਤੇ ਫਿੱਟ ਕਰਦੀ ਆ ਟੁੱਟੇ ਹੋਏ ਸ਼ੀਸ਼ੇ 'ਤੇ, ਫਿਰ ਆਪਣੇ ਦੋਨੋਂ ਸ਼ੀਸ਼ੇ ਹੋ ਜਾਣਗੇ ਵਰਕਿੰਗ, ਅਤੇ ਆਪਾਂ ਨੂੰ ਕਿਸੇ ਹੋਰ ਬਾਈਕ 'ਤੇ ਜਾਂ ਫਿਰ ਕਿਸੇ ਹੋਰ ਚੀਜ਼ 'ਤੇ ਕੰਮ ਦੇ ਜਾਣਗੇ। ਹੋਰ ਬਾਈਕ 'ਤੇ ਕੰਮ ਦੇਣਗੇ ਵੈਸੇ, ਹੋਰ ਤਾਂ ਕਿਸੇ ਚੀਜ਼ 'ਚ ਕੰਮ ਨਹੀਂ ਦੇਣਾ, ਤੈਨੂੰ ਕਰਦੇ ਹਾਂ ਫਿੱਟ ਦੇਖਦੇ ਹਾਂ ਫਿਰ। ਅਤੇ ਹੁਣ ਗਾਈਸ ਆਪਾਂ ਖੋਲ੍ਹਦੇ ਹਾਂ ਆਪਣੇ ਜਾਵਾ ਵਾਲੇ ਸ਼ੀਸ਼ ਦੀ ਆਹ ਨਟ, ਅਤੇ ਉਹਦਾ ਖੋਲ੍ਹ ਕੇ ਫਿਰ ਫਿੱਟ ਕਰਦੇ ਹਾਂ। ਫਿਰ ਗਾਈਸ ਇਹਨੂੰ ਫਿੱਟ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਦਾ ਲੱਗਦਾ ਗਾ। ਆਊਟਰ ਆਪਾਂ ਥੋੜ੍ਹਾ ਲੇਟ ਰਿਕਾਰਡ ਕਰੀ ਜਾਂਦੇ ਹਾਂ, ਅਤੇ ਆਹ ਵਾਲੇ ਵਲੋਗ ਨੂੰ ਆਪਾਂ ਉੱਥੇ ਐਂਡ ਕਰਤਾ ਸੀ ਜਿੱਥੇ ਆਪਾਂ ਜਾਵਾ ਦਾ ਸ਼ੀਸ਼ਾ ਠੀਕ ਕਰੀ ਜਾਂਦੇ ਸੀਗੇ। ਅਤੇ ਉਹ ਮੈਂ ਫਿਰ ਸੋਚਿਆ ਵਾਲਾ ਵਲੋਗ ਬੜਾ ਲੰਬਾ ਨਹੀਂ ਰੱਖਦੇ, ਕਿਉਂਕਿ ਵੀ ਵਲੋਗ ਥੋੜ੍ਹੇ ਜਲਦੀ ਜਲਦੀ ਪਾਉਣੇ ਹੁੰਦੇ ਆਪਾਂ, ਅਤੇ ਥੋੜ੍ਹੇ ਚਿਰ ਬਾਅਦ ਇੱਕ ਦੋ ਦਿਨ ਬਾਅਦ ਮੈਂ ਇਹਦਾ ਆਊਟਰ ਸ਼ੂਟ ਕਰੀ ਜਾਂਦਾ ਗਾ। ਅਤੇ ਬਾਕੀ ਗਾਈਸ ਆਪਣੇ ਸ਼ੀਸ਼ਿਆਂ ਦੀ ਫਿਟਿੰਗ ਹੋ ਚੁੱਕੀ ਹੈ, ਤੁਹਾਨੂੰ ਦਿਖਾਤਾ ਸੀ ਮੈਂ, ਹੈ ਨਾ। ਅਤੇ ਇੱਦਾਂ ਦੇ ਕੁਛ ਲੱਗਦੇ ਆ, ਬਾਕੀ ਦੋ ਤਿੰਨ ਦਿਨ ਬਾਅਦ ਇਹਨੂੰ ਸ਼ੂਟ ਕਰੀ ਜਾਂਦੇ ਹੁਣ ਇਹਦਾ ਆਊਟਰ, ਅਤੇ ਇੱਥੇ ਖੜ੍ਹਾ ਸੀ ਮਿੱਟੀ ਵਗੈਰਾ ਲੱਗ ਗਈ, ਅਤੇ ਸਾਫ਼ ਸੂਫ਼ ਕਰ ਦਾਂਗੇ ਬਾਅਦ 'ਚ। ਅਤੇ ਗਾਈਸ ਪੁਰਾਣੇ ਵਾਲੇ ਸ਼ੀਸ਼ੇ ਫਿਰ ਆਪਾਂ ਲਾ ਕੇ ਰੱਖਦੇ ਸੀ, ਅਤੇ ਨਵੇਂ ਵਾਲੇ ਸ਼ੀਸ਼ੇ ਲਾਉਣ ਤੋਂ ਬਾਅਦ ਇੱਦਾਂ ਦੀ ਲੁੱਕ ਆ ਜਾਂਦੀ ਆ। ਅਤੇ ਬਾਕੀ ਗਾਈਸ ਇਹ ਵਾਲੇ ਵਲੋਗ ਨੂੰ ਆਪਾਂ ਬੜਾ ਲੰਬਾ ਨਹੀਂ ਖਿੱਚਦੇ, ਅਤੇ ਗਾਈਸ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ ਵਲੋਗ, ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਚੈਨਲ 'ਤੇ ਨਵੇਂ ਤਾਂ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਗਾਈਸ ਫਿਰ ਨੈਕਸਟ ਵਲੋਗ ਵਿੱਚ।
ਸਾਰੇ।